कोई होर इत्थे नहीं आया, जिहड़ा आया पोचा ही फेर के चला गया। अच्छा जी, ये लाडी साहब ते विकास दा ना दूजा नाम आ। लाडी साहब नूं फिर एमएलए साहब देखण लई इंज 25 साल 30 साल तो जिहड़ा साडा गंद सी ना वो लाडी साहब ने कटिया। लाडी साहब ने सब तो ज़्यादा विकास, लाडी साहब वोट का हकदार लाडी साहब ही है। पहला तो बस इतने टोए होंगे से मीह वरी ना छप्पड़ लग जाता है। अच्छा जी। हुण जो लाडी साहब आए आ सारे तो इंटरलॉक लग गए। हाँ जी, पहला तो टोए बहुत होंगे, लंघ नहीं होंगे ही। अच्छा, कभी स्कूटरिया राह झड़ जाए ही। अच्छा, जो लाडी साहब आए आ उदर पिंड का विकास हो गया तो शहर का भी हो गया। बहुत वधिया जी, लोगों ने सानू आप बहुत रिस्पोंस लै रहे हैं, सानू असी वर्क कर रहे हैं पर लोग साढ़े तो भी ज़्यादा उत्साहित आ। हरदेव सिंह लाडी जो एमएलए बने 3.5 साल हो गया, बहुत विकास किया, बहुत ज़्यादा उन्होंने। अभी अपने पिंड वालों लीड मारनी है, अगर पिंड वालों मारनी है दिनों चंगी ठोक के मारा 300 तो उपर मारा। काली तो यह सी भी जे चार मुंडे खड़े हो गए तो भी ਉਹ ਪਰਚਾ ਦਵਾਤਾ, ਜੇ ਦੋ ਭਰਾ ਇਕੱਠੇ ਰਹਿ ਗਏ ਤਾਂ ਵੀ ਉਹਨਾਂ 'ਤੇ ਪਰਚਾ ਦਵਾਤਾ। ਅਕਾਲੀ ਸਰਕਾਰ ਰਹੀ ਆ, ਬਿਲਕੁਲ ਨਹੀਂ ਇਤਨਾ ਲੱਗਿਆ, ਕੋਈ ਵਿਕਾਸ ਨਹੀਂ ਹੋਇਆ ਪਿੰਡ ਦਾ। ਜਦੋਂ ਦੀ ਕਾਂਗਰਸ ਲਾਡੀ ਸਾਹਿਬ ਆਏ ਆ ਉਦੋਂ ਦਾ ਹੀ ਵਿਕਾਸ ਸਾਡੇ ਪਿੰਡ ਦਾ ਹੋਇਆ ਵਾ। ਇੱਕ ਮਰਲੇ ਦਾ ਰੌਲਾ ਸੀਗਾ ਰੂੜੀਆਂ ਦਾ, 13.5 ਬੰਦਿਆਂ ਦੇ ਪਰਚੇ ਕਰਾਏ ਇਹਨਾਂ ਨਜਾਇਜ਼। ਇਹਨਾਂ ਦਾ ਇੱਕ ਖੋਤੀ ਲੀਡਰ ਆ, ਉਹ ਪੈਸੇ ਖਾਂਦਾ, ਉਹ ਸਾਰਾ ਉਹ ਕਰਦਾ। देख रहे सारे दर्शकों का स्वागत है जी। मैं तुहाडा अपना लवली कुमार दोस्तों अज मौजूद हाँ शाहकोट हल्के पिंड बामणिया विखे, जिथे कांग्रेसी वर्करां दे वल्लों चोण प्रचार किया जा रहा, अपने पिंडां दे विच अपने लोगों के नाल राबता कायम किया जा रहा, क्योंकि 20 फरवरी नूं जिहड़ियां वोटां पैण जा रहियां ने, वध तों वध वोटां अपने अपने कैंडीडेट नूं पवाउण दे लई सारियां ही पार्टियां दे वल्लों जोर लाए जा रहे हैं। अज पिंड बामणिया दे विच जिहड़े कांग्रेसी वर्कर ने वह अपने लोगों के नाल राबता कायम करते हैं, पिंड की संगत के नाल राबता कायम कर रहे हैं। साडे नाल ब्लॉक समिति मैंबर कश्मीर सिंह जी मौजूद ने, इन्हां नाल गल करदे पई। सत श्री अकाल जी। सत श्री अकाल जी, तुहाडा पिंड बामणी सांझ टीवी दा आउंदे होए धन्नवाद करदे हां जी। कश्मीर सिंह जी, अज चोण प्रचार कर रहे हैं पिंड दे विच, जदों आपां लोकां को जाणदे हां ते किहो जिहा रुझान मिलदा पिंड दे लोकां दा जी? बहुत वधिया जी, लोकां ने सानू आपां बहुत रिस्पोंस लै रहे आ, सानू असीं वर्क कर रहे हां पर लोकी साडे तों वी ज़्यादा उत्साहित आ। अच्छा जी। हां जी भाजी, जदों पिंड दे विच जाणदे आ लोक सवाल तां करदे ही ने वी तुहाडी पार्टी ने की कीता, ते जदों लोकां नाल गल्लबात करदे आ ते किहो जिहे लोक सवाल करदे ने जी? लोग कोई नहीं, लोग तकरीबन ही जानी के जो मसले तकरीबन हल चो हो चुके आ। हुण जिद्दां तुसीं साडे पिंड तों ही ला लो, पहले मैं आपदे पिंड तों गल शुरू करदा। साडे पिंड दे तुसीं सारे बाजारां विच देखो इंटरलॉक लग चुकी आ, सीवरेज पै चुका वा, जिम साडे पिंड विच हरदेव सिंह लाडी शुरू होया उन्होंने जिम दा वी साडे पिंड विच वा, तुसीं धर्मशाला बन चुकी है साडे पिंड दे विच, साडा स्कूल भी अपग्रेड हो चुका वा, अगे 8वीं ताईं सीगा जो कि साडी पिछले 25 सालों तो मंग सी, वह भी साड़ी पूरी हो चुकी, साडा स्कूल 25 जानि कि जिहड़ी मंग पूरी हो चुकी, 10वीं तक साडा स्कूल जिहड़ा वा अपग्रेड हो चुका वा, ते पानी वाली टैंकी जिहड़ी आ वह भी साडे पिंड विच जिहड़ी आ गई आ। की लगदा पिंड दे विच जिहड़ा विकास कार्ज होए ने जिवें भाजी उन्हां ने दस्सिया, ਕਿਹੜੀ ਪਾਰਟੀ ਕਾਮਯਾਬ ਰਹੀ ਜੀ ਵਿਕਾਸ ਕਾਰਜ ਦੇ ਵਿੱਚ? ਸਭ ਤੋਂ ਜ਼ਿਆਦਾ ਪਾਰਟੀ ਕਾਂਗਰਸ ਰਹੀ ਆ ਜੀ। ਹਰਦੇਵ ਸਿੰਘ ਲਾਡੀ ਜਦੋਂ ਦੇ ਐਮਐਲਏ ਬਣੇ 3.5 ਸਾਲ ਹੋ ਗਿਆ, ਬਹੁਤ ਵਿਕਾਸ ਕੀਤਾ, ਬਹੁਤ ਜ਼ਿਆਦਾ ਉਹਨਾਂ ਨੇ ਜੀ। ਹਾਂਜੀ, ਤੁਸੀਂ ਕਾਂਗਰਸ ਪਾਰਟੀ ਦੇ ਬਸ਼ਿੰਦੇ, ਤੁਸੀਂ ਤਾਂ ਕਹਿਣਾ ਹੀ ਆ ਜੀ? ਨਹੀਂ ਜੀ, ਅਸੀਂ ਜੋ ਕਹਿਣਾ ਸੱਚ ਕਹਿਣਾ। ਇਹਨਾਂ ਨੇ ਕੀ ਕੀਤਾ, ਸਾਰੀ ਉਮਰ ਪਰਚੇ ਕਰਾਏ ਸਾਡੇ ਦੇ। ਅੱਛਾ ਜੀ, ਹੋਰ ਕੁਛ ਇਹਨਾਂ ਨੇ ਕੁਛ ਨਹੀਂ ਕੀਤਾ ਹੈਗਾ। ਭਾਜੀ ਅਸੀਂ ਪਿਛਲੇ ਦਿਨੀ ਇੱਥੇ ਸਰਵੇ ਕਰਨ ਆਏ ਸੀ, ਇੱਥੇ ਇੱਕ ਦੁਕਾਨ ਆ ਉਹ ਕਹਿੰਦੇ ਕਾਂਗਰਸ ਵਾਲਿਆਂ ਨੇ ਸਾਡੇ ਤੇ ਪਰਚੇ ਕਰਾਏ ਆ ਜੀ। ਸਾਡੇ ਤੇ ਮੇਰੇ ਤੇ 13 ਬੰਦੇ ਸਾਡੇ ਤੇ ਨਜਾਇਜ਼ ਪਰਚੇ ਕਰਾਏ, ਇੱਕ ਟੋਵੇ ਤੋਂ। ਅੱਛਾ ਜੀ। ਇੱਕ ਮਰਲੇ ਦਾ ਰੌਲਾ ਸੀਗਾ ਰੂੜੀਆਂ ਦਾ, 13.5 ਬੰਦਿਆਂ ਦੇ ਪਰਚੇ ਕਰਾਏ ਇਹਨਾਂ ਨਜਾਇਜ਼। ਇਹਨਾਂ ਦਾ ਇੱਕ ਖੋਤੀ ਲੀਡਰ ਆ, ਉਹ ਪੈਸੇ ਖਾਂਦਾ, ਉਹ ਸਾਰਾ ਉਹ ਕਰਦਾ, ਉਹ ਜਾ ਕੇ ਧੱਕਾ ਕਰਾਉਂਦਾ ਲੋਕਾਂ ਨਾਲ, ਮੁੜ ਕੇ ਬੜੇ ਗਰੀਬ ਬੰਦੇ ਉਹਨਾਂ ਦਬਾ ਲੈਂਦੇ ਇਹ। ਅੱਛਾ ਜੀ। ਆਹ ਕੰਮ ਆ ਇਹਨਾਂ ਦੇ। ਅੱਛਾ ਜੀ। ਆ ਹੁਣ ਵੀ ਜਿਹੜੀ ਲੜਾਈ ਹੋਈ ਹੈ ਉਹ ਸਾਰੀ ਇਹਨਾਂ ਦੀ ਵਜ੍ਹਾ। ਇਹ ਜ਼ਬਰਦਸਤੀ ਮੂਹਰੇ ਜਾ ਕੇ ਉੱਥੇ ਜਾ ਕੇ ਜੋ ਵੀ ਕਰਦੇ ਇਹ ਗਲਤ ਕੰਮ ਕਰਦੇ ਆ, ਅਸੀਂ ਇਹਨਾਂ ਨੂੰ ਰੋਕਦੇ ਸੀਗੇ ਪਰ ਜਾ ਕੇ ਚੌਂਕਾਂ 'ਚ ਬਹਿੰਦੇ ਆ, ਉਹਦੇ ਡੇਅਰੀ ਸੀਗੀ ਅਸੀਂ ਰੋਕਿਆ ਵੀ ਉੱਥੇ ਨਾ ਬੈਠੋ, ਉਹਦਾ ਸਾਡੇ ਖਲ ਪੈ ਗਿਆ, ਉਹ ਲੜਾਈ ਹੋ ਪਈ ਅਤੇ ਪਰਚੇ ਦੋਨਾਂ ਦੇ ਹੋਏ ਆ। ਹਾਂਜੀ, ਬਰਾਬਰ ਰਾਜਨੀਤਿਕ ਲੜਾਈ ਕਹਿ ਸਕਦੇ। ਹਾਂਜੀ ਹਾਂਜੀ।
ਸ਼ਾਹਕੋਟ ਹਲਕੇ ਦੇ ਜਿਹੜੇ ਲੋਕ ਆ ਇਹਨਾਂ ਨੂੰ ਮੌਕਾ ਦੇਣਗੇ ਜੀ? ਬਿਲਕੁਲ ਦੇਣਗੇ ਜੀ, ਬਿਲਕੁਲ ਦੇਣਗੇ ਇਹਨੂੰ, ਹਾਂਜੀ 100% ਦੇਣਗੇ ਜੀ। ਹਾਂਜੀ ਅਸੀਂ ਆਪਣੇ ਪਿੰਡ ਵੱਲੋਂ ਲੀਡ ਮਾਰਨੀ ਆ। ਅੱਛਾ ਜੀ। ਅਰੇ ਪਿੰਡ ਵੱਲੋਂ ਮਾਰਨੀ ਆ ਦਿਨੋਂ ਜੀ, ਚੰਗੀ ਠੋਕ ਕੇ ਮਾਰਾਂਗੇ, 300 ਤੋਂ ਉੱਪਰ ਮਾਰਾਂਗੇ। ਦੇਖੋ ਜੀ, ਮੌਕਾ ਜਿਹੜਾ ਬਦਲਾਅ ਦੀ ਗੱਲ ਆ, ਬਦਲਾਅ 2014 ਦੇ ਵਿੱਚ ਮੋਦੀ ਸਾਹਿਬ ਦਾ ਵੀ ਲੋਕਾਂ ਨੇ ਕਿਹਾ ਸੀਗਾ ਜੀ, ਉਹ ਦੇਖ ਲਓ ਕੀ ਬਣਿਆ ਅੱਜ ਦੀ ਤਰੀਕ ਦੇ ਵਿੱਚ। ਹਾਂਜੀ, ਤੇ ਕੀ ਲੱਗਦਾ ਭਾਜੀ ਹੁਣ ਇਸ ਵਾਰ ਸ਼ਾਹਕੋਟ ਹਲਕੇ ਦੇ ਵਿੱਚ ਤੁਹਾਡੇ ਪਿੰਡ ਵੱਲੋਂ ਕਿੱਦਾਂ ਦਾ ਰੁਝਾਨ ਰਹੂਗਾ ਜੀ? ਬਹੁਤ ਵਧੀਆ ਜੀ, ਲੋਕੀ ਬਹੁਤ ਸ਼ਾਹਿਤ ਆ ਜੀ ਲਾਡੀ ਸਾਹਿਬ ਨੂੰ ਫਿਰ MLA ਸਾਹਿਬ ਦੇਖਣ ਲਈ। ਹਾਂਜੀ ਹਾਂਜੀ। ਤੇ ਭਾਜੀ ਪਿੰਡ ਦੇ ਹਾਲਾਤ ਅੱਜ ਤੋਂ ਪਹਿਲਾਂ ਕੀ ਸੀਗੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਇੱਥੋਂ MLA ਰਹੇ ਨੇ ਜੀ? ਭਾਜੀ ਬਹੁਤ ਜ਼ਿਆਦਾ ਮਾੜੇ ਹਾਲਾਤ ਸੀਗੇ ਜਦੋਂ ਦੇ MLA ਸਾਹਿਬ ਹਰਦੇਵ ਸਿੰਘ ਲਾਡੀ ਜੀ ਬਣੇ ਆ, ਉਹਨਾਂ ਨੇ ਬਹੁਤ ਜ਼ਿਆਦਾ ਵਿਕਾਸ ਕੀਤਾ। ਕਿੱਦਾਂ ਦੇਖਦੇ ਹੋ ਲਾਡੀ ਸ਼ੇਰੋਵਾਲੀਆ ਨੂੰ ਜਾਂ ਅਜੀਤ ਸਿੰਘ ਕੋਹਾੜ, ਉਹਨਾਂ ਨੂੰ ਪਿੰਡ ਦੇ ਵਿਕਾਸ ਕਾਰਜ ਕਿੱਦਾਂ ਦੇ ਰਹੇ ਨੇ ਜੀ? ਪਿੰਡ ਦਾ ਵਿਕਾਸ ਤੇ ਹੁਣ ਦੇ ਟਾਈਮ 'ਚ ਹੀ ਹੋਇਆ ਸਾਡਾ। ਅੱਛਾ ਜੀ। ਪਿੰਡ ਦੇ ਵਿੱਚ ਇੰਟਰਲੋਕ ਔਰ ਟੈਂਕੀ ਹੁਣ ਮਿਲੀ ਆ, ਸਕੂਲ ਅਪਗ੍ਰੇਡ ਹੋਇਆ ਜੀ। ਸੱਚ ਦੱਸਣਾ ਭਰਾ, ਇਹ ਨਹੀਂ ਕੋਈ ਚੱਕਰ, ਨਹੀਂ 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 ਨਹੀਂ। ਦੇਖੋ ਜੀ, ਪਹਿਲਾਂ ਤਾਂ ਬਸ ਇੱਥੇ ਟੋਏ ਹੁੰਦੇ ਸੀ ਤੇ ਮੀਂਹ ਵਰੀ ਨਾ ਛੱਪੜ ਲੱਗ ਜਾਂਦਾ ਸੀਗਾ। ਹੁਣ ਜਦੋਂ ਦੇ ਲਾਡੀ ਸਾਹਿਬ ਆਏ ਆ, ਸਾਰੇ ਤਾਂ ਇੰਟਰਲੋਕ ਲੱਗ ਗਿਆ। ਸਾਡੇ ਕੋਈ ਪਿੰਡ ਆਉਣ ਤੋਂ ਡਰਦਾ ਹੁੰਦਾ ਸੀਗਾ, ਰੋਡ ਇੰਨਾ ਗੰਦਾ ਸੀਗਾ ਜਦੋਂ ਤੁਸੀਂ ਆਏ ਆ, ਭਜਮਾਂ ਵਿੱਚ ਤਾਂ ਕੋਈ ਲੰਘਦਾ ਨਹੀਂ ਹੁੰਦਾ ਸੀਗਾ। ਤੇ ਹੁਣ ਤੁਸੀਂ ਆਓਗੇ, ਬਹੁਤ ਵਧੀਆ ਲੱਗਦਾ, ਸਾਰੇ ਕਹਿੰਦੇ ਵੀ ਵਿਕਾਸ ਹੋਇਆ ਲੱਗਦਾ, ਦਿਖਦਾ ਵੀ ਆ। ਭਾਜੀ ਗੱਲ ਕਰੀਏ ਪਿੰਡਾਂ ਦੇ ਵਿੱਚ, ਸਕੂਲ ਚਾਹੀਦੇ ਨੇ ਜ਼ਰੂਰੀ, ਜਿਮ ਚਾਹੀਦਾ ਜ਼ਰੂਰੀ, ਗਰਾਊਂਡਾਂ ਚਾਹੀਦੀਆਂ ਜ਼ਰੂਰੀ, ਆਪਣੇ ਪਿੰਡ 'ਚ ਹੈ ਸਾਰਾ ਕੁਛ ਕਿ ਨਹੀਂ? ਜੀ ਨਹੀਂ ਨਹੀਂ ਜੀ, ਸਾਰਾ ਕੁਛ ਹੈਗਾ ਆ। ਅਪਗ੍ਰੇਡ ਸਕੂਲ ਤੋਂ ਜਾ ਕੇ ਦੇਖ ਸਕਦੇ, ਬਹੁਤ ਸੋਹਣਾ ਬਣਿਆ ਹੋਇਆ ਆ, ਉਹਦੀ ਤਸਵੀਰ ਹੀ ਬਦਲ ਦਿੱਤੀ ਸਾਰੀ। ਤੇ ਜਿਮ ਵੀ ਬਹੁਤ ਵਧੀਆ, ਉੱਥੇ ਹੁਣੇ ਨਵਾਂ ਸਮਾਨ ਆਇਆ ਵਾ, ਬਹੁਤ ਪੈਸੇ ਉੱਤੇ ਵੀ ਖਰਚ ਹੋਏ ਆ। ਤੇ ਗਰਾਊਂਡ ਦਾ ਵੀ, ਬਾਕੀ ਸਾਰਾ ਕੁਛ ਵੀ ਹਲੇ ਮਤਲਬ ਵਿਕਾਸ ਕਰਦੇ ਪਏ ਹਲੇ ਹੋਰ। ਹੁਣ ਤੁਸੀਂ ਦੇਖੋ ਨਵੀਂ ਸਰਕਾਰ ਹੋਊਗੀ, ਫਿਰ ਹੋਰ ਵੀ ਜ਼ਿਆਦਾ ਵਿਕਾਸ ਹੋਊਗਾ। ਗੱਲ ਕਰਦੇ ਆ ਬਾਪੂ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਲੱਗਦਾ ਲੋਕ ਇਸ ਵਾਰ ਚੰਨੀ ਸਾਹਿਬ ਨੂੰ ਜਿਤਾਉਣਗੇ ਕਿ ਨਹੀਂ? ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਜਿਹੜੇ 111 ਦਿਨ ਮਿਲੇ ਆ, ਕਿੱਦਾਂ ਦੇਖਦੇ ਹੋ? ਬਹੁਤ ਵਧੀਆ ਉਹਨਾਂ ਨੇ ਕੀਤਾ, ਜੇ ਉਹ ਨਾ ਕਰਦੇ ਤੇ ਕਾਂਗਰਸ ਜ਼ੀਰੋ ਸੀ। ਹੁਣ ਉਹਨਾਂ ਦੇ ਕਰਦਾ ਕਰਕੇ ਜੋ ਕੁਛ ਬਣ ਰਿਹਾ ਮਾਹੌਲ, ਇਹ ਉਹਨਾਂ ਦੀ ਬਦੌਲਤੀ। ਤੁਸੀਂ ਗੱਲ ਕਰਦੇ ਪਿੰਡ ਦੀ, ਪਿੰਡ ਦਾ ਵਿਕਾਸ ਤਾਂ ਸਾਡੇ ਦਾ ਹੋਇਆ, A to Z ਹੋ ਗਿਆ। ਚਲੋ 19 ਕਸਰ ਗਿਆ, ਉਹ ਵੀ ਲਾਡੀ ਸਾਹਿਬ ਦੇ ਜੇ ਪਰਮਾਤਮਾ ਨੇ ਮਿਹਰ ਕਰਤੀ ਤਾਂ ਉਹ ਵੀ ਸਾਡਾ ਪਰਮਾਤਮਾ ਕਰੇ ਕੰਮ ਹੋ ਜਾਣਾ। ਬਾਕੀ ਇਲਾਕੇ ਦਾ ਵੀ ਉਹਨੇ ਜੂਨ ਸਵਾਰਤੀ ਇਲਾਕੇ ਦੀ, ਇੰਝ 25-30 ਸਾਲ ਤੋਂ ਜਿਹੜਾ ਸਾਡਾ ਗੰਦ ਸੀ ਨਾ, ਉਹ ਲਾਡੀ ਸਾਹਿਬ ਨੇ ਕੱਢਿਆ, ਕੋਈ ਹੋਰ ਇੱਥੇ ਨਹੀਂ ਆਇਆ, ਜਿਹੜਾ ਆਇਆ ਪੋਚਾ ਹੀ ਫੇਰ ਕੇ ਚਲਾ ਗਿਆ। ਇਹ ਲਾਡੀ ਸਾਹਿਬ ਤਾਂ ਵਿਕਾਸ ਦਾ ਨਾਂ ਦੂਜਾ ਨਾਂ ਵਾ। ਹਾਂਜੀ, ਅਕਾਲੀ ਦਾ ਬਹੁਤ ਜ਼ਿਆਦਾ ਅਕਾਲੀ, ਸਾਡੇ ਇੱਥੇ ਮੁਕਾਬਲਾ ਹੁੰਦਾ ਰਿਹਾ, 35-40 ਵੋਟਾਂ ਇੱਧਰ ਤੋਂ ਹੁੰਦਾ ਰਿਹਾ ਵਾ, ਜਾਣੀ ਕਿ ਇੱਦਾਂ ਨਹੀਂ ਜਿੱਦਾਂ ਹੁਣ 2-2.5-2.5 ਸੌ ਵੋਟ ਵਧੀ, ਜਿਹੜਾ ਕਾਰਨ ਐਰਕੀ ਵਧਦਾ ਹੈਗਾ, ਇਹੋ ਹੀ ਕਾਰਨ ਆ ਜੀ। ਹਾਂਜੀ, ਪਰਚੇ ਨਹੀਂ ਹੋਏ, ਅਸੀਂ ਕੋਈ ਪਰਚਾ ਨਹੀਂ ਕੀਤਾ। ਧੰਨਵਾਦ ਜੀ। ਕਿੱਦਾਂ ਲੱਗਦਾ ਜੀ ਪਿੰਡ ਦਾ ਵਿਕਾਸ ਕਦੋਂ ਹੋਇਆ ਜੀ? ਇਹ ਤਾਂ ਹੁਣ ਹੀ ਹੋਇਆ ਜੀ। ਅੱਛਾ ਜੀ। ਪਹਿਲਾਂ ਤਾਂ ਮੈਂ ਵੀ ਅਕਾਲੀ ਪਾਰਟੀ 'ਚ ਰਿਹਾ ਵਾਂ, ਮੈਂ 23 ਸਾਲ ਅਕਾਲੀ ਪਾਰਟੀ ਨਾਲ ਹੀ ਰਿਹਾ। ਅਸੀਂ ਉਹਨਾਂ ਨੂੰ ਪੈਸੇ ਵੀ ਦਿੱਤੇ, 7,000 ਰੁਪਇਆ ਮੈਂ ਸਾਬੇ ਲੰਬੜਦਾਰ ਨੂੰ ਦੇ ਕੇ ਜਾਂਦਾ ਵੀ ਸਾਡਾ ਫੈਸਲਾ ਕਰਾ ਦਿਓ। ਉਹ ਪੈਸੇ ਵੀ ਦੇ ਦਿੱਤੇ, ਉਹ ਵੀ ਖੱਪ ਗਏ, ਫੈਸਲਾ ਵੀ ਨਹੀਂ ਹੋਇਆ। 3.5 ਸਾਲ ਅਸੀਂ ਕੋਰਟ 'ਚ ਧੱਕੇ ਖਾਧੇ, ਹੁਣ ਅਸੀਂ ਇੱਧਰ ਰਲੇ ਹਾਂ। ਜਦੋਂ ਲਾਡੀ ਸਾਹਿਬ ਬਣੇ ਆ ਉਦੋਂ ਮੈਂ ਇੱਧਰ ਆਇਆ। ਹੁਣ ਲਾਡੀ ਸਾਹਿਬ ਨੇ ਰਾਜੀਨਾਮਾ ਕਰਾ ਦਿੱਤਾ ਜੀ? ਹਾਂਜੀ, ਉਹ ਸਾਡੇ ਪਿੰਡ ਦੇ ਮੁੰਡੇ ਨੇ ਕਰਵਾਤਾ ਸੀਗਾ। ਹਾਂ, ਲੰਬੜਦਾਰ ਉਹ ਮੁੰਡਾ, ਸੈਕਟਰੀ, ਪੰਜਾਬ ਸੈਕਟਰੀ ਆ ਉਹ, ਉਹਨੇ ਕਰਵਾਤਾ। ਚਲੋ, ਸਾਡੀ ਬਹੁਤ ਬਹੁਤ ਮਿਹਰਬਾਨੀ ਇਸ ਪਾਰਟੀ ਦੀ, ਤਾਂ ਹੀ ਅਸੀਂ ਇੱਧਰ ਟੁੱਟ ਕੇ ਕਾਂਗਰਸ। ਅਕਾਲੀ ਦਲ ਛੱਡਣ ਦਾ ਕਾਰਨ ਪਰਚੇ ਨੇ, ਪਰਚੇ ਬਸ। ਗੱਲ ਕਰਦੇ ਆ ਬਾਪੂ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ। ਕੀ ਲੱਗਦਾ ਜੀ ਪਿੰਡ ਦਾ ਵਿਕਾਸ ਤੇ ਸ਼ਾਹਕੋਟ ਹਲਕੇ ਨੂੰ ਕਿਵੇਂ ਦੇਖਦੇ ਆ? ਪਹਿਲਾਂ ਤਾਂ ਸੜਕੀ ਦੇਖੋ ਜੀ, ਜਿਹੜੀ ਸ਼ਾਹਕੋਟ ਨੂੰ ਜਾਂਦੀ ਸੀ ਬਜਮੋਂ ਤੋਂ ਲੈ ਪੈਟਰੋਲ ਪੰਪ ਤੋਂ, ਪੂਰੀ ਦੇ ਪੈਟਰੋਲ ਪੰਪ ਤੋਂ ਲੈ ਕੇ ਸ਼ਾਹਕੋਟ ਤੱਕ ਜਾਂਦੀ ਸੀ, ਉਹ 20 ਸਾਲ ਬਣੀ ਨਹੀਂ, ਉਹ ਲਾਡੀ ਸਾਹਿਬ ਨੇ ਬਣਾਈ। ਅੱਛਾ ਜੀ। ਫਿਰ ਦੇਖੋ ਸਾਡੇ ਪਿੰਡ ਨੂੰ 85 ਲੱਖ ਰੁਪਇਆ ਆ, ਸਾਰੇ ਪਿੰਡ 'ਚ ਇੰਟਰਲੋਕ, ਸਾਰੇ ਪਾਸੇ ਸੀਵਰੇਜ। ਫਿਰ ਦੇਖੋ ਟੈਂਕੀ ਦਾ ਕੰਮ, ਟੈਂਕੀ ਵੀ ਲੈ ਜਾਂਦੀ ਹੈ, 35 ਸਾਲ ਟੈਂਕੀ ਨਹੀਂ ਇਹਨਾਂ ਕੋਈ। ਸਕੂਲ ਦੇਖੋ, 35 ਸਾਲਾਂ ਸਕੂਲ ਵੀ ਨਹੀਂ ਇਹਨਾਂ ਕੋਲ ਆਇਆ। ਲਾਡੀ ਸਾਹਿਬ ਨੇ ਸਭ ਤੋਂ ਜ਼ਿਆਦਾ ਵਿਕਾਸ, ਲਾਡੀ ਸਾਹਿਬ ਵੋਟ ਦਾ ਹੱਕਦਾਰ ਲਾਡੀ ਸਾਹਿਬ ਜੀ। ਤੇ ਸਰਪੰਚ ਸਾਹਿਬ, ਪਹਿਲਾਂ ਕੀ ਹਾਲਾਤ ਸੀਗੇ ਪਿੰਡ ਦੇ, ਕੋਈ ਫੋਟੋਆਂ ਵਗੈਰਾ ਮੌਜੂਦ ਹੋਣ ਤੁਹਾਡੇ? ਤੁਸੀਂ ਸਾਰਿਆਂ ਕੋਲ ਪੁੱਛ ਲਿਆ, ਫਿਰ ਪੁੱਛ ਲਓ ਲੋਕਾਂ ਕੋਲੋਂ ਕੀ ਸੀ ਪਹਿਲਾਂ। ਮੇਰੇ ਕਹਿਣ ਨਾਲ ਹੋਰ ਗੱਲ ਹੋਣੀ ਹੈ ਨਾ, ਵੀ ਸਰਪੰਚ ਵਾ ਇਹਦਾ ਕਰਕੇ ਨਹੀਂ, ਲੋਕਾਂ ਕੋਲ ਪੁੱਛ ਲਓ ਵੀ ਪਹਿਲਾਂ ਕੀ ਹਾਲ ਸੀ। ਇੱਟ ਜਿਹੜੀ ਲੱਗੀ ਸੀਗੀ ਸਾਡੇ ਬਾਪੂ ਹੁਣਾਂ ਦਾ ਟਾਈਮ ਲੱਗੀ ਸੀ, ਉਸ ਟਾਈਮ ਦੀ ਲੱਗੀ, ਉਹੀ ਪੱਟ ਕੇ ਦੁਆਰਾ ਲੱਗੀ ਜਾਂਦੀ ਸੀ। ਹੁਣ ਮੈਂ ਅਸੀਂ ਉਹ ਜਿਹੜੀ ਜਿੰਨੀ ਇੱਟ ਉਹ ਥੱਲੇ ਨੱਪਤੀ ਆ,
ਉੱਤੇ ਇੰਟਰਲੋਕਲ ਬਾਅਦ ਚ ਮਤਾ ਕੀ ਲੱਗਦਾ ਕਿਹੜੇ ਐਮਐਲਏ ਦੇ ਟਾਈਮ ਤੁਹਾਡੇ ਪਿੰਡ ਚ ਆਹ ਸਫਾਫ ਸਫਾਈ ਹੋਈ ਆ ਜੀ ਇਹ ਸਾਡੇ ਲਾਡੀ ਦੇ ਹੁਣ ਅੱਛਾ ਜੀ ਹੁਣ ਹੋਈ ਆ ਹੁਣ ਹੋਈ ਆ ਹਾਂ ਕਾਲੀ ਤਾਂ ਇਹ ਸੀ ਵੀ ਜੇ ਚਾਰ ਮੁੰਡੇ ਖੜੇ ਹੋ ਗਏ ਤੇ ਤਾਂ ਵੀ ਉਹ ਪਰਚਾ ਦਵਾਤਾ ਜੇ ਦੋ ਭਰਾ ਇਕੱਠੇ ਰਹਿ ਗਏ ਤਾਂ ਵੀ ਉਹਨਾਂ ਤੇ ਪਰਚਾ ਦਵਾਤਾ ਤੁਹਾਡੇ ਪਰਿਵਾਰ ਨਾਲ ਵੀ ਇਦਾਂ ਹੋਇਆ ਸਾਡੇ ਪਰਿਵਾਰ ਨਾਲ ਹੋਇਆ ਸਾਡੀਆਂ ਕੁੜੀਆਂ ਨੂੰ ਖੜੀਆਂ ਕਰਕੇ ਖੜੀਆਂ ਕਰਕੇ ਉਹਨਾਂ ਨੂੰ ਉਹਨਾਂ ਦੀ ਇੱਕ ਨਾ ਸਾਈਆਂ ਤੱਕ ਕਰਵਾਇਆ ਆਪ ਸਾਈਆਂ ਲਈਆਂ ਤੇ ਉਹ ਅਜੇ ਤੱਕ ਸਾਡੇ ਮੁਕੱਦਮੇ ਚੱਲਦੇ ਆ ਹਾਂ ਭਾਵੇਂ ਉਹਨਾਂ ਪੈੜੀਆਂ ਦੇ ਵੀ ਸੌਦੇ ਕਰਕੇ ਤੇ ਸਾਡੇ ਇੱਕ ਕਿਸਮ ਦਾ ਮੇਰੇ ਪੁੱਤ ਨੂੰ ਵੀ ਮਾਰ ਦੇਣਾ ਸੀ ਮੈਨੂੰ ਵੀ ਮਾਰ ਦੇਣਾ ਮੇਰੇ ਸਿਰ 'ਚ ਮਾਰਿਆ ਡੰਡਾ ਹਾਂ ਖੱਤੇ 'ਚ ਮੇਰੇ 'ਚ ਇੱਕ ਨਾ ਬੱਟਾ ਕਰਾਉਣ ਲੱਗ ਪਿਆ ਸੀ ਵੀ ਕੁੜੀਆਂ ਨੂੰ ਪੈੜੀ ਦੇ ਦਾ ਕੁੜੀਆਂ ਨੂੰ ਉਂਗਲੀ ਤੇ ਉਹਨਾਂ ਨੂੰ ਚੜਾ ਲਿਆ ਹਾਂ ਕੀ ਲੱਗਦਾ ਸ਼ਾਹਕੋਟ ਹਲਕੇ ਦਾ ਜੀ ਬਹੁਤ ਵਧੀਆ ਜੀ ਲਾਡੀ ਜਦੋਂ ਦਾ ਆਇਆ ਹੋਇਆ ਸਾਡੇ ਕੈਪਟਨ ਸਾਹਿਬ ਜੀ ਬਹੁਤ ਵਧੀਆ ਵਾ ਅਸੀਂ ਨਾਲ ਖੱਤਿਆਂ 'ਚ ਪਾਣੀ ਡੋਲਦੇ ਹੁੰਦੇ ਸੀ ਅਸੀਂ ਜ਼ਿਮੀਂਦਾਰਾਂ ਦੀਆਂ ਨਾਲੇ ਗਾਲਾਂ ਗੱਲਾਂ ਸੁਣਦੇ ਹੁੰਦੇ ਸੀ ਤੇ ਸਾਡੇ ਸੀਵਰੇਜ ਕਲੋਨੀਆਂ 'ਚ ਪਵਾਇਆ ਜੀ ਠੀਕ ਹੈ ਜੀ ਹਾਂਜੀ ਮਤਲਬ ਪਹਿਲਾਂ ਪਾਣੀ ਜਦੋਂ ਖੜਦਾ ਹੁੰਦਾ ਸੀ ਲੋਕਾਂ ਨਾਲ ਲੜਾਈ ਝਗੜੇ ਚੱਲਦੇ ਰਹਿੰਦੇ ਸੀ ਹਾਂਜੀ ਚੱਲਦੇ ਰਹਿੰਦੇ ਸੀ ਅੱਛਾ ਜੀ ਹਾਂਜੀ ਹੁਣ ਹੱਲ ਹੋ ਗਿਆ ਹਾਂਜੀ ਸੀਵਰੇਜ ਪੈ ਗਿਆ ਹੱਲ ਹੋ ਗਿਆ ਜੀ ਬਹੁਤ ਵਧੀਆ ਜੀ ਇਸ ਪਿੰਡ ਦੇ ਵਿੱਚ ਮੈਂ ਬਚਪਨ ਤੋਂ ਲੈ ਕੇ ਨਾ 21 ਸਾਲ ਟੂਰਨਾਮੈਂਟ ਅਸੀਂ ਕਰਾਉਂਦੇ ਸੀਗੇ ਅੱਛਾ ਜੀ ਮੈਂ ਸਾਰੇ ਪਿੰਡ ਤੋਂ ਉਦੋਂ ਬਹੁਤ ਗਰੀਬੀ ਹੁੰਦੀ ਸੀ 100-100 ਰੁਪਈਆ 50-50 ਰੁਪਈਆ ਇਕੱਠੇ ਕਰਨੇ 21 ਸਾਲ ਟੂਰਨਾਮੈਂਟ ਕਰਾਇਆ ਜਦੋਂ ਮੈਂ ਛੱਡ ਗਿਆ ਮੇਰੀ ਵਾਈਫ ਮਰ ਗਈ ਮੈਂ ਛੱਡ ਦਿੱਤਾ ਕੰਮ ਇਸ ਬੰਦੇ ਨੇ ਇੱਕ ਟੂਰਨਾਮੈਂਟ ਨਹੀਂ ਕਰਾਇਆ ਮੈਂ ਜਦੋਂ ਹੁਣ ਐਤਕੀ ਸਾਡੀ ਪੰਚਾਇਤ ਬਣ ਕੇ ਆਈ ਮੈਂ ਨਗਰ ਦੀ ਫਰਿਆਦ ਕੀਤੀ ਮੈਂ ਕਿਹਾ ਵੀ ਟੂਰਨਾਮੈਂਟ ਚਾਲੂ ਕਰਨਾ ਕਹਿੰਦੇ ਜਿੱਦਾਂ ਤੂੰ ਅੱਗੇ ਮੋਰੇ ਉੱਦਾਂ ਤੂੰ ਮੋਰੇ ਲੱਗ ਸਰਪ੍ਰਸਤ ਬਣ ਜਾ ਅਸੀਂ ਐਤਕੀ ਟੂਰਨਾਮੈਂਟ ਕਰਾਇਆ ਫਿਰ ਐ ਗਹਿ ਗੱਚ ਵੱਲੋਂ ਟੀਮਾਂ ਸੱਦ ਕੇ ਜਿਹਨੂੰ ਕਹਿੰਦੇ ਹੁੰਦੇ ਵੀ ਟੂਰਨਾਮੈਂਟ ਹੋਇਆ ਐਤਕੀ ਜਿਹੜੀ ਇੰਨਾ ਮੈਨੂੰ ਸ਼ੌਂਕ ਸ਼ੁਰੂ ਤੋਂ ਸੀਗਾ ਤਾਂ ਫਿਰ ਇਸੇ ਬੰਦਿਆਂ ਨੇ ਮੈਨੂੰ ਫੇਰ ਮੋਰੇ ਲਾ ਦਿੱਤਾ ਹਾਂਜੀ ਧੰਨਵਾਦ ਜੀ ਸੋ ਦੋਸਤੋ ਸ਼ਾਹਕੋਟ ਹਲਕੇ ਦਾ ਰੁਝਾਨ ਦਿਖਾ ਤਾ ਉੱਧਰ ਇੱਕ ਹੋਰ ਬੀਬੀ ਜੀ ਮੌਜੂਦ ਨੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਸਤਿ ਸ਼੍ਰੀ ਅਕਾਲ ਜੀ ਕੀ ਹਾਲਾਤ ਸੀਗੇ ਜੀ ਸ਼ਾਹਕੋਟ ਦੇ ਅੱਜ ਦੇ ਤੇ ਹੁਣ ਤੋਂ ਇਸ ਤੋਂ ਪਹਿਲਾਂ ਬਹੁਤ ਫਰਕ ਹੈ ਜੀ ਹਾਂਜੀ ਪਹਿਲਾਂ ਤਾਂ ਟੋਵੇ ਬਾਹ ਹੁੰਦੇ ਲੰਘ ਨਹੀਂ ਸੀ ਹੁੰਦਾ ਜੀ ਕਦੇ ਸਕੂਟਰੀਆਂ ਰਾਹ ਝੜ ਜਾਂਦੀਆਂ ਸੀ ਜਦੋਂ ਲਾਡੀ ਸਾਹਿਬ ਆਏ ਆ ਉਦੋਂ ਦੇ ਪਿੰਡ ਦਾ ਵਿਕਾਸ ਹੋ ਗਿਆ ਤੇ ਸ਼ਹਿਰ ਦਾ ਵੀ ਹੋ ਗਿਆ ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅੱਛਾ ਜੀ ਤੇ ਹੁਣ ਦੁਬਾਰਾ ਕਿ ਵੋਟ ਪਾਉਂਗੇ ਹਾਂਜੀ ਹਾਂਜੀ ਅਸੀਂ ਕਾਮਯਾਬ ਬਣਾਉਣਾ ਚਾਹੁੰਦੇ ਹਾਂ ਫਿਰ ਸਤਿ ਸ਼੍ਰੀ ਅਕਾਲ ਭੈਣ ਜੀ ਕੀ ਲੱਗਦਾ ਜੀ ਪਿੰਡ ਦੇ ਹਾਲਾਤ ਸੁਧਰੇ ਹੁਣ ਅੱਗੇ ਨਾਲੋਂ ਕਿ ਨਹੀਂ ਹਾਂਜੀ ਸਾਡੇ ਪਿੰਡ ਵਿੱਚ ਹੁਣ ਬਹੁਤ ਸੁਧਾਰ ਆਇਆ ਜਦੋਂ ਦੇ ਸਰਪੰਚ ਸਾਹਿਬ ਨੇ ਗੁਰਮੀਤ ਸਿੰਘ ਪਹਿਲਾਂ ਜਦੋਂ ਘੁਆੜਦਾ ਸੀਗਾ ਉਦੋਂ ਤਾਂ ਬਿਲਕੁਲ ਨਹੀਂ ਇੱਥੇ ਕੁਛ ਵੀ ਹੋਇਆ ਜਿਹੜਾ ਸ਼ਾਹਕੋਟ ਵਾਲੀ ਸੜਕ ਸੀ ਆਉਂਦੀ ਇੱਧਰ ਨੂੰ ਉਹ ਵੀ ਬਿਲਕੁਲ ਖਰਾਬ ਸੀਗੀ ਲਾਡੀ ਸਾਹਿਬ ਦੇ ਆਉਣ ਵਿੱਚ ਉਹ ਸੜਕ ਵੀ ਬਣ ਗਈ ਅਤੇ ਸੀਵਰੇਜ ਦੇ ਪਾਈਪ ਵੀ ਉਹਨਾਂ ਨੇ ਇੱਦਾਂ ਪਾਏ ਸੀ ਕਿ ਜਿੱਦਾਂ ਮੰਨ ਲਓ ਕਾਂਗਰਸੀਆਂ ਦੇ ਘਰਾਂ 'ਚ ਨਹੀਂ ਮੌਜੂਦਾ ਪਾਉਣੇ ਇੱਧਰ ਜੇ ਪਾਏ ਆ ਤਾਂ ਬਿਲਕੁਲ ਚੱਲਦੇ ਨੀਗੇ ਪਹਿਲਾਂ ਪਿੰਡ 'ਚ ਸੀਵਰੇਜ ਦਾ ਵੀ ਪੱਖਪਾਤ ਹੁੰਦਾ ਰਿਹਾ ਜੀ ਬਹੁਤ ਕਰਦੇ ਰਹੇ ਪਿੰਡ ਵਿੱਚ ਇੱਟਾਂ ਤਾਂ ਬਿਲਕੁਲ ਹੀ ਨਹੀਂ ਇਹਨਾਂ ਨੇ ਲਾਈਆਂ ਜਿਹੜੀ ਆਹ ਗਲੀ ਹੈ ਸਾਡੇ ਡੈਡੀ ਜੀ ਸਰਪੰਚ ਸਾਹਿਬ ਸੀ ਪਹਿਲਾਂ ਤੇ ਘੁਆੜ ਸਾਹਿਬ ਦੇ ਵੇਲੇ ਦੇ ਹੁੰਦੇ ਸੀ ਇਹ 30 ਸਾਲ ਪਹਿਲਾਂ ਦੀਆਂ ਇੱਟਾਂ ਲੱਗੀਆਂ ਹੋਈਆਂ ਤੇ ਮੌਜੂਦਾ ਹੁਣ ਲੱਗੀਆਂ ਉਹਦੇ ਵਿੱਚ ਜਿੰਨੀ ਦੇਰ ਇਹ ਰਹੀ ਆ ਅਕਾਲੀ ਸਰਕਾਰ ਰਹੀ ਆ ਬਿਲਕੁਲ ਨਹੀਂ ਇੱਟਾਂ ਲੱਗੀਆਂ ਕੋਈ ਵਿਕਾਸ ਨਹੀਂ ਹੋਇਆ ਪਿੰਡ ਦਾ ਜਦੋਂ ਦੀ ਕਾਂਗਰਸ ਲਾਡੀ ਸਾਹਿਬ ਆਏ ਆ ਉਦੋਂ ਦਾ ਹੀ ਵਿਕਾਸ ਸਾਡੇ ਪਿੰਡ ਦਾ ਹੋਇਆ ਵਾ ਹਾਂਜੀ ਅਸੀਂ ਤਾਂ ਉਹਨਾਂ ਨੂੰ ਹੀ ਕਾਮਯਾਬ ਕਰਾਂਗੇ ਉਹਨਾਂ ਨੂੰ ਹੀ ਵੋਟ ਪਾਵਾਂਗੇ ਜੇ ਘੁਆੜ ਸਾਹਿਬ ਹੁੰਦੇ ਸੀ ਸਾਡੇ ਦੋਨਾਂ ਭਰਾਵਾਂ 'ਤੇ ਉਹਨਾਂ ਨੇ ਪਰਚੇ ਕਰਾਏ ਸੀਗੇ ਠੀਕ ਆ ਜੀ ਹਾਂਜੀ ਅਤੇ ਇੱਕ ਸਾਡੇ ਪਿੰਡ ਦਾ ਇੱਥੇ ਸੈਕਟਰੀ ਆ ਉਹਦੇ ਕਹਿਣ 'ਤੇ SHO ਨੇ ਪਰਚਾ ਕੀਤਾ ਸੀ ਮੇਰੇ 'ਤੇ ਉਹ ਕਹਿੰਦਾ ਜੇ ਕਾਹਦਾ ਪਰਚਾ ਕੀਤਾ ਸੀ ਭਾਜੀ ਚਿੱਟੇ ਦਾ ਪਰਚਾ ਪਾਇਆ ਸੀ ਇਹਨਾਂ ਨੇ ਮੇਰੇ 'ਤੇ ਹਾਂਜੀ ਅਤੇ ਇਹਦੇ ਕਹਿਣ 'ਤੇ ਕੀਤਾ ਸੀ ਪਰਚਾ ਨਹੀਂ ਤੁਸੀਂ ਕੋਈ ਗਲਤ ਕੰਮ ਕਰਦੇ ਹੋਵੋਗੇ ਕੰਮ ਕੀ ਨਹੀਂ ਨਹੀਂ ਭਾਜੀ ਗਲਤ ਕੰਮ ਕੋਈ ਨਹੀਂ ਕਰਦੇ ਆ ਸਾਡੇ ਮੇਰੇ ਪਿੰਡ ਦੇ ਖੜ੍ਹੇ ਇਹਨਾਂ ਨੂੰ ਪੁੱਛ ਲਓ ਅਸੀਂ ਕਿੰਨੀ ਕੁ ਬਲੈਕ ਕਰਦੇ ਹਾਂ ਜਾਂ ਕੀ ਕਰਦੇ ਆ ਮੇਰੇ ਪਿੰਡ ਦੇ ਬੰਦੇ ਖੜ੍ਹੇ ਆ ਨਜਾਇਜ਼ ਪਰਚੇ ਕੀਤੇ ਸੀ ਇਹਨਾਂ ਨੇ ਸਾਡੇ 'ਤੇ ਇੱਕ ਚਾਚੇ ਦਾ ਉਹ ਮੇਰਾ ਚਾਚਾ ਖੜ੍ਹਾ ਵਾ ਠੀਕ ਆ ਜੀ ਉਹ ਮੇਰਾ ਚਾਚਾ ਖੜ੍ਹਾ ਉਹਦੇ ਭਤੀਜੇ ਦੇ ਵੀ ਪਰਚਾ ਕੀਤਾ ਹੈ ਹਾਂਜੀ ਸਾਡੇ ਇੱਥੇ ਤਿੰਨਾਂ ਜਣਿਆਂ ਦੇ ਭਾਜੀ ਪਰਚਾ ਕੀਤਾ ਸੀ ਇਹਨਾਂ ਨੇ ਹਾਂਜੀ ਸੋ ਦੋਸਤੋ ਪਿੰਡ 'ਚ ਪਰਚੇ ਸ਼ਾਹਕੋਟ ਦੇ ਵਿੱਚ ਪਰਚੇ ਦੇ ਪਰਨੇ ਦੀ ਰਾਜਨੀਤੀ ਤਾਂ ਪਹਿਲਾਂ ਹੀ ਬੜੀ ਮਸ਼ਹੂਰ ਸੀ ਪਰ ਜਦੋਂ ਅਸੀਂ ਇੱਥੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਕਾਫੀ ਲੋਕਾਂ 'ਚ ਰੋਸ ਆ ਗਈ ਸਾਡੇ ਦੇ ਉੱਤੇ ਜਿਹੜੇ ਨਜਾਇਜ਼ ਪਰਚੇ ਕੀਤੇ ਗਏ ਨੇ ਪਰ ਦੋਵੇਂ ਪਾਰਟੀਆਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਆਰੋਪ ਤਾਂ ਲਾਏ ਜਾਂਦੇ ਨੇ ਪਰ ਲਾਡੀ ਜੀ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਸੀਗਾ ਕਿ ਤਿੰਨੇ ਥਾਣੇ ਜਾ ਕੇ ਚੈੱਕ ਕਰ ਲਓ ਜੇ ਕੋਈ ਸਾਡੇ ਵੱਲੋਂ ਨਜਾਇਜ਼ ਪਰਚਾ ਹੋਇਆ
ਤਾਂ ਸਾਨੂੰ ਕਹੀਓ। ਪਰ ਕੋਹਾੜ ਸਾਹਿਬ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਪਰਚੇ ਹੋਏ ਨੇ, ਲੋਕ ਕਾਫੀ ਗੁੱਸੇ ਜਾਂ ਸਾਡੇ ਕਹਿਣ ਦੇ ਮੁਤਾਬਕ ਨਹੀਂ, ਪਿੰਡ ਵਾਸੀਆਂ ਦੇ ਕਹਿਣ ਮੁਤਾਬਕ ਇਹ ਗੱਲ ਆ ਵੀ ਸਾਡੇ 'ਤੇ ਪਰਚੇ ਹੋਏ ਨੇ। ਅਤੇ ਆਉਣ ਵਾਲੇ ਸਮੇਂ 'ਚ ਇਹਨਾਂ ਲੋਕਾਂ ਦੇ ਵੱਲੋਂ ਵਾਅਦਾ ਕੀਤਾ ਜਾ ਰਿਹਾ ਕਿ ਲਾਡੀ ਸ਼ੇਰੋਵਾਲੀਆ ਜੀ ਨੂੰ ਇਸ ਪਿੰਡ ਤੋਂ ਵੱਡੀ ਲੀਡ ਦੇ ਕੇ ਜਿਤਾਇਆ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਊਗਾ। ਕੈਮਰਾ ਪਰਸਨ ਸਾਹਿਲ ਦੇ ਨਾਲ ਲਵਲੀ ਕੁਮਾਰ, ਸਾਈਂ ਟੀਵੀ, ਸ਼ਾਹਕੋਟ। ਫਗਵਾੜਾ ਦੇ ਵਿੱਚ ਆਸ਼ੂ ਦੀ ਹੱਟੀ ਦਾ ਖੁੱਲ੍ਹਾ ਚੈਲੰਜ, ਜਿੱਥੋਂ ਤੁਹਾਨੂੰ ਮਿਲਣਗੇ ਸ਼ਹਿਰ ਵਿੱਚ ਸਭ ਤੋਂ ਸਸਤੇ ਰੇਟ ਤੇ ਸੂਟ, ਲਹਿੰਗੇ, ਸਾੜੀਆਂ ਤੇ ਪਲਾਜ਼ੋ। ਆਸ਼ੂ ਦੀ ਹੱਟੀ ਦਾ ਇੱਕ ਹੀ ਵਾਅਦਾ, ਤੁਹਾਨੂੰ ਮਿਲਣਗੇ ਵਧੀਆ ਕੁਆਲਿਟੀ ਦੇ ਕੱਪੜੇ, ਪਰ ਰੇਟ ਨਹੀਂ ਹੋਵੇਗਾ ਜ਼ਿਆਦਾ। ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਆਸ਼ੂ ਦੀ ਹੱਟੀ, ਓਪੋਜ਼ਿਟ ਬੱਸ ਸਟੈਂਡ, ਫਗਵਾੜਾ।